ਫਿਲਮ ਚਾਰ ਸਾਹਿਬਜ਼ਾਦਿਆਂ ਤੋਂ ਬਾਅਦ ਪਾਏ ਤਾਰੋ ਸਿੰਘ ਜੀ ਦੀ ਧਾਰਮਿਕ ਫਿਲਮ ਦਾ ਲੋਕਾਂ ਵਿੱਚ ਵੱਡੇ ਪੱਧਰ ਤੇ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਜਿੱਥੇ ਮਾਤਾ ਬੇਅੰਤ ਕੌਰ ਐਜੂਕੇਸ਼ਨਲ ਐਂਡ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਖੁਰਾਣਾ ਨੇ ਦਿੱਲੀ ਦੇ ਨਾਰਾਇਣਾ ਵਿਹਾਰ ਦੇ ਵੇਵ ਪੀਵੀਆਰ ਸਿਨੇਮਾ ਘਰ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੂੰ ਭਾਈ ਤਾਰੋ ਸਿੰਘ ਜੀ ਦੀ ਫਿਲਮ ਫਰੀ ਵਿਖਾਈ। ਇਸ ਫਿਲਮ ਨੂੰ ਵੇਖਣ ਉਪਰੰਤ ਸੰਗਤਾਂ ਜੈਕਾਰਿਆਂ ਦੀ ਗੂੰਜ ਵਿੱਚ ਸਿਨੇਮਾ ਹਾਲ ਵਿੱਚ ਉਭਾਰ ਆਈਆਂ ਅਤੇ ਸੰਗਤਾਂ ਨੇ ਪ੍ਰਣ ਕੀਤਾ ਕਿ ਭਾਈ ਤਾਰੋ ਸਿੰਘ ਜੀ ਦੀ ਸ਼ਹੀਦੀ ਤੋਂ ਅਸੀਂ ਇਹ ਸਿੱਖਿਆ ਲੈ ਕੇ ਜਾਂਦੇ ਹਾਂ ਕਿ ਅਸੀਂ ਸਿੱਖੀ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ। ਇਸ ਮੌਕੇ ਕਰੋਲ ਬਾਗ ਵਿਖੇ ਸਥਿਤ ਸਾਹਿਲ ਫੈਸ਼ਨ ਬਾਜ਼ਾਰ ਦੇ MD ਅਮਰਜੀਤ ਸਿੰਘ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਦੌਰਾਨ ਪ੍ਰਧਾਨ ਪਰਮਜੀਤ ਸਿੰਘ ਖੁਰਾਣਾ ਨੇ ਵੱਡੇ ਪੱਧਰ ਤੇ ਅਪੀਲ ਕੀਤੀ ਹੈ ਕਿ ਕੌਮ ਦੀਆਂ ਸਤਿਕਾਰਿਤ ਹਸਤੀਆਂ ਭਾਈ ਤਾਰੂ ਸਿੰਘ ਦੀ ਫਿਲਮ ਸੰਗਤਾਂ ਤੱਕ ਫ੍ਰੀ ਦਿਖਾਉਣ ਦਾ ਉਪਰਾਲਾ ਕਰਨ ਤਾਂ ਜੋ ਸਿੱਖੀ ਦੇ ਪ੍ਰਚਾਰ ਵਿੱਚ ਵਾਧਾ ਹੋ ਸਕੇ ਅਤੇ ਨੌਜਵਾਨ ਪੀੜ੍ਹੀ ਨੂੰ ਸਿੱਖੀ ਇਤਿਹਾਸ ਬਾਰੇ ਜਾਣੂ ਕਰਾਇਆ ਜਾ ਸਕੇ। ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਜਿਵੇਂ ਪਹਿਲੇ ਹੀ ਚਾਰ ਸਾਹਿਬਜ਼ਾਦੇ ਫਿਲਮ ਦਿਖਾਈ ਗਈ ਸੀ, ਜਿਸ ਨੂੰ ਲੈ ਕੇ ਸਿੱਖੀ ਦੀ ਕਾਫੀ ਅਵੇਅਰਨੈਸ ਆਈ ਸੀ। ਬੱਚੇ ਨੂੰ ਪਤਾ ਚੱਲ ਗਿਆ ਸੀ ਚਾਰ ਸਾਹਿਬਜ਼ਾਦਿਆਂ ਨੇ ਸ਼ਹਾਦਤ ਕਿਉਂ ਦਿੱਤੀ ਸੀਗੀ। ਅੱਜ ਉਸੇ ਹੀ ਲੜੀ ਨੂੰ ਅੱਗੇ ਤੋਰਦੇ ਭਾਈ ਤਾਰੂ ਸਿੰਘ ਫਿਲਮ ਦਿਖਾਈ ਜਾ ਰਹੀ ਹੈ। ਮਾਤਾ ਬੇਅੰਤ ਕੌਰ ਫਾਊਂਡੇਸ਼ਨ ਦੇ ਜੋ ਮੁਖੀ ਹਨ ਸਰਦਾਰ ਪਰਮਜੀਤ ਸਿੰਘ ਖੁਰਾਣਾ, ਉਹਨਾਂ ਨੇ ਉਪਰਾਲਾ ਕੀਤਾ ਹੈ। ਅੱਜ ਵੱਡੇ ਪੱਧਰ 'ਤੇ ਇੱਥੇ ਸੰਗਤਾਂ ਦੇਖਣ ਆਈਆਂ ਹਨ। ਆਓ ਆਪਾਂ ਦੇਖਦੇ ਹਾਂ ਸੰਗਤਾਂ 'ਚ ਬਹੁਤ ਉਤਸ਼ਾਹ ਫਿਲਮ ਦੇਖਣ ਵਾਸਤੇ ਕੀ ਕਹਿਣਗੀਆਂ ਸੰਗਤਾਂ। ਸਤਿ ਸ਼੍ਰੀ ਅਕਾਲ ਜੀ। ਸਿੱਖੀ ਪ੍ਰਤੀ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਇੱਕ ਮਹਾਨ ਸ਼ਹੀਦੀ ਹੈ ਜਿਸ ਨੂੰ ਆਮ ਲੋਕ ਨਹੀਂ ਜਾਣਦੇ। ਉਸ ਨੂੰ ਅਵੇਅਰ ਕਰਨ ਵਾਸਤੇ ਪਰਮਜੀਤ ਖੁਰਾਣਾ ਜੀ ਨੇ ਇੱਕ ਉਪਰਾਲਾ ਕੀਤਾ ਹੈ। ਨਰਾਇਣਾ ਵਿਹਾਰ ਦੀ ਸਾਰੀ ਸੰਗਤ ਜਿਹੜੀ ਹੈ ਉਹ ਇਸ ਪਿਕਚਰ ਨੂੰ ਦੇਖਣ ਆ ਰਹੀ ਹੈ। ਰੋਮ ਆ ਕੇ ਸੰਗਤਾਂ ਆ ਰਹੀਆਂ ਨੇ। ਰੀਅਲ ਇਟਸ ਆ ਗੁੱਡ ਐਫਰਟਸ ਔਨ ਹਿਸ ਪਾਰਟ ਟੂ ਮੇਕ ਇਟ ਆ। ਅੱਜ ਦੀ ਜਨਰੇਸ਼ਨ ਨੂੰ ਵਾਸਤੇ ਇਹੀ ਹੈ ਕਿ ਸ਼ਹੀਦੀ ਕਿਸ ਨੂੰ ਕਹਿੰਦੇ ਨੇ, ਸਿੱਖ ਇਤਿਹਾਸ ਵਿੱਚ ਉਹਨਾਂ ਦੀ ਕੀ ਜਗ੍ਹਾ ਹੈਗੀ ਭਾਈ ਤਾਰੂ ਸਿੰਘ ਜੀ ਦੀ, ਕਿ ਕੇਸ ਨਹੀਂ ਕਟਵਾਉਣੇ, ਖੋਪੜੀ ਅਸੀਂ ਉਤਰਵਾ ਸਕਦੇ ਹੈਗੇ ਹਾਂ। ਉਹ ਇੱਕ ਸੰਦੇਸ਼ ਜਿਹੜਾ ਹੈ ਯੰਗ ਜਨਰੇਸ਼ਨ ਵਿੱਚ ਜਾਂਦਾ ਹੈ ਕਿ ਅਸੀਂ ਆਪਣੇ ਕੇਸਾਂ ਨੂੰ ਕਿਸ ਤਰ੍ਹਾਂ ਪ੍ਰਿਜ਼ਰਵ ਕਰਨਾ ਹੈ, ਔਰ ਭਾਈ ਤਾਰੂ ਸਿੰਘ ਜੀ ਦਾ ਇੱਕ ਬਰਨਿੰਗ ਐਗਜ਼ਾਮਪਲ, ਇੱਕ ਲਾਈਟ ਹਾਊਸ ਸਾਡੇ ਵਾਸਤੇ ਹੈ। ਮਿਸਿਸ ਗੁਲਾਟੀ ਨੇ ਦੱਸਿਆ ਕਿ ਕਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਨੇ ਖੋਪੜੀ ਲਵਾਈ ਪਰ ਸਿੱਖੀ ਨਹੀਂ ਸਰੀ, ਸਿੱਖੀ ਨਹੀਂ ਛੱਡੀ, ਸਿੱਖੀ ਤੋਂ ਡੋਲੇ ਨਹੀਂ। ਆਓ ਜੋ ਆਪਣਾ ਪਰਮਜੀਤ ਸਿੰਘ ਖੁਰਾਣਾ ਜੀ ਜੋ ਅੱਜ ਉਪਰਾਲਾ ਕਰ ਰਹੇ ਹਨ, ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਦੇ ਦਿਨ ਕੌਮ ਨੂੰ ਕੀ ਸੰਦੇਸ਼ ਦੇਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਜਾਵੇ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਕੋਟਾਨਕੋਟ ਧੰਨਵਾਦ ਆ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੇ ਅੱਜ ਦਾਸ ਨੂੰ ਇਹ ਉਪਰਾਲਾ ਬਖਸ਼ਿਆ ਹੈ। ਮਾਤਾ ਬੇਅੰਤ ਕੌਰ ਐਜੂਕੇਸ਼ਨਲ ਐਂਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਦਾਸ ਨੂੰ ਸੱਚੇ ਪਾਤਸ਼ਾਹ ਨੇ ਸੇਵਾ ਲਗਾਈ ਹੈ ਕਿ ਸੰਗਤਾਂ ਨੂੰ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਸ਼ਹੀਦੀ ਦੀ ਜਿਹੜੀ ਐਨੀਮੇਸ਼ਨ ਫਿਲਮ ਆਈ ਉਹ ਦਿਖਾਈ ਜਾਵੇ। ਦਾਸ ਨੂੰ ਇਹ ਪਹਿਲੇ ਵੀ ਉਪਰਾਲੇ ਕੀਤੇ ਨੇ ਜਦੋਂ ਚਾਰ ਸਾਹਿਬਜ਼ਾਦੇ ਪਿਕਚਰ ਆਏ ਸੀ, ਉਸ ਵੇਲੇ ਚਾਰ ਸ਼ੋਅ ਮਿਲਨ ਸਿਨੇਮਾ ਦੇ ਉੱਤੇ 1200 ਦੇ ਹਾਲ ਦੇ ਵਿੱਚ ਦਿਖਾਏ ਸੀ, ਔਰ ਹੁਣ ਫਿਰ ਇਹ ਉਪਰਾਲਾ ਕੀਤਾ ਹੈ। ਸੰਗਤ ਸਾਰੀ ਬਹੁਤ ਪਿਆਰ ਦੇ ਰਹੀ ਹੈ, ਬੜਾ ਆਸ਼ੀਰਵਾਦ ਦੇ ਰਹੀ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਤਨਾ ਪਿਆਰ ਆਸ਼ੀਰਵਾਦ ਦਿੱਤਾ ਹੈ। ਉੱਥੇ ਨਾਲ ਹੀ ਮੈਂ ਆਪਣੇ ਵੀਰ ਅਮਰਜੀਤ ਸਿੰਘ, ਸਾਹਿਲ ਫੈਸ਼ਨ ਬਾਜ਼ਾਰ, ਔਰ ਖਾਸ ਕਰਕੇ ਮੇਰੇ ਵੀਰ ਅੰਮ੍ਰਿਤਪਾਲ ਸਿੰਘ ਜੀ ਦਰਦੀ ਜੋ TV ਵਾਲੇ ਨੇ, ਉਹਨਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਔਰ ਵਾਹਿਗੁਰੂ ਇਹੋ ਜੀ ਸੇਵਾ ਦਾਸ ਕੋਲ ਲੈਂਦਾ ਰਹੇ। ਮਾਤਾ ਬੇਅੰਤ ਕੌਰ ਐਜੂਕੇਸ਼ਨ ਐਂਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਇਹ ਫਿਲਮ ਦਾ ਇਤਿਹਾਸ ਹੈ। ਅੱਜ ਭਾਈ ਤਾਰੂ ਸਿੰਘ ਜੀ ਫਿਲਮ ਦੇਖ ਕੇ ਸਾਰੀ ਸੰਗਤ ਬਾਹਰ ਆ ਰਹੀ ਹੈ, ਔਰ ਸਾਰੀ ਸੰਗਤ ਗਦਗਦ ਹੈ। ਸਾਰੀ ਸੰਗਤ ਨੂੰ ਇਹ ਪਤਾ ਚੱਲਿਆ ਭਾਈ ਤਾਰੂ ਸਿੰਘ ਜੀ ਕੌਣ ਸੀ, ਔਰ ਅੱਜ ਇਹ ਗਿਆਨ ਮਿਲ ਗਿਆ, ਔਰ ਮੈਂ ਤਹਿ ਦਿਲੋਂ ਪਰਮਜੀਤ ਸਿੰਘ ਖੁਰਾਣਾ ਜੀ ਦਾ ਤਹਿ ਦਿਲੋਂ ਸ਼ੁਕਰਾਨਾ ਅਦਾ ਕਰਾਂਗਾ ਜਿਨ੍ਹਾਂ ਨੇ ਫਿਲਮ ਫ੍ਰੀ ਆਫ ਕਾਸਟ ਸਾਰੀ ਸੰਗਤ ਨੂੰ, ਨਰਾਇਣ ਦੀ ਸੰਗਤ ਨੂੰ ਦਿਖਵਾਈਏ, ਔਰ ਗੁਰੂ ਦਾ ਲੰਗਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਦੇ ਕਿਰਪਾ ਨਾਲ ਉਹਨਾਂ ਨੇ ਸ਼ੁਰੂ ਕੀਤਾ ਹੈ। ਮੈਂ ਇਹ ਚੀਜ਼ ਦੇਖੀ ਕਿ ਇਹਨਾਂ ਨੂੰ ਕਿੰਨੇ ਡਰਾਵੇ ਦਿੱਤੇ ਗਏ, ਕਿੰਨਾ ਚੇਤਾਵਨੀ ਦਿੱਤੀ ਗਈ ਕਿ ਤੁਸੀਂ ਖੋਪੜ ਲਿਆ, ਮਤਲਬ ਤੁਹਾਡੇ ਕੇਸ ਕੱਟਦੇ ਜਾਣਗੇ, ਇਹ ਚੀਜ਼ਾਂ ਹੋਣਗੀਆਂ। ਬਟ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੁਛ ਵੀ ਨਹੀਂ ਆਉਂਦਾ, ਉਹ ਸਾਰੇ ਕੇਸ ਕਟਾ ਲੈਂਦੇ ਆ, ਕੁਝ ਡਿਪੈਂਡ ਨਹੀਂ ਕਰਦਾ। ਭਾਈ ਤਾਰੂ ਸਿੰਘ ਜੀ ਦੀ ਸਿੱਖੀ ਦੇਖੋ, ਸਾਰੇ ਸਿੱਖਾਂ ਦੀ ਜਿਨ੍ਹਾਂ ਨੇ ਸ਼ਹੀਦਾਂ ਦੇਖੀ ਉਹਨਾਂ ਦੀ ਸਿੱਖੀ ਦੇਖੋ, ਤੁਹਾਨੂੰ ਤਾਂ ਪਤਾ ਚੱਲੇਗਾ ਕਿ ਕਿੰਨਾ ਕਿੰਨਾ ਸਿੱਖੀ ਨੇ ਸ਼ਹੀਦੀਆਂ ਦਿੱਤੀਆਂ।
ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਜਿਵੇਂ ਪਹਿਲੇ ਹੀ ਚਾਰ ਸਾਹਿਬਜ਼ਾਦੇ ਫਿਲਮ ਦਿਖਾਈ ਗਈ ਸੀ ਜਿਸ ਨੂੰ ਲੈ ਕੇ ਸਿੱਖੀ ਦੀ ਕਾਫੀ ਅਵੇਅਰਨੈਸ ਆਈ ਸੀ, ਬੱਚੇ ਨੂੰ ਪਤਾ ਚੱਲ ਗਿਆ ਸੀ ਚਾਰ ਸਾਹਿਬਜ਼ਾਦਿਆਂ ਨੇ ਸ਼ਹਾਦਤ ਕਿਉਂ ਦਿੱਤੀ ਸੀਗੀ। ਅੱਜ ਉਸੇ ਹੀ ਲੜੀ ਨੂੰ ਅੱਗੇ ਤੋਰਦੇ ਭਾਈ ਤਾਰੂ ਸਿੰਘ ਫਿਲਮ ਦਿਖਾਈ ਜਾ ਰਹੀ ਹੈ। ਮਾਤਾ ਬੇਅੰਤ ਕੌਰ ਫਾਊਂਡੇਸ਼ਨ ਦੇ ਜੋ ਮੁਖੀ ਹਨ ਸਰਦਾਰ ਪਰਮਜੀਤ ਸਿੰਘ ਖੁਰਾਨਾ, ਉਹਨਾਂ ਨੇ ਉਪਰਾਲਾ ਕੀਤਾ ਹੈ, ਅੱਜ ਵੱਡੇ ਪੱਧਰ 'ਤੇ ਇੱਥੇ ਸੰਗਤਾਂ ਦੇਖਣ ਆਈਆਂ ਹਨ। ਆਓ ਆਪਾਂ ਦੇਖਦੇ ਹਾਂ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਫਿਲਮ ਦੇਖਣ ਵਾਸਤੇ, ਕੀ ਕਹਿਣਗੀਆਂ ਸੰਗਤਾਂ। ਸਤਿ ਸ਼੍ਰੀ ਅਕਾਲ ਜੀ। ਸਿੱਖੀ ਪ੍ਰਤੀ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ, ਇੱਕ ਮਹਾਨ ਸ਼ਹੀਦੀ ਹੈ ਜਿਸ ਨੂੰ ਆਮ ਲੋਕ ਨਹੀਂ ਜਾਣਦੇ, ਉਸ ਨੂੰ ਅਵੇਅਰ ਕਰਨ ਵਾਸਤੇ ਪਰਮਜੀਤ ਖੁਰਾਨਾ ਜੀ ਨੇ ਇੱਕ ਉਪਰਾਲਾ ਕੀਤਾ ਹੈ। ਨਰਾਇਣਾ ਵਿਹਾਰ ਦੀ ਸਾਰੀ ਸੰਗਤ ਜਿਹੜੀ ਹੈ ਉਹ ਇਸ ਪਿਕਚਰ ਨੂੰ ਦੇਖਣ ਆ ਰਹੀ ਹੈ, ਰੂਮ ਰੂਮ ਆ ਕੇ ਸੰਗਤਾਂ ਆ ਰਹੀਆਂ ਨੇ। ਰੀਅਲ ਇਟਸ ਆ ਗੁੱਡ ਐਫਰਟਸ ਔਨ ਹਿਸ ਪਾਰਟ ਟੂ ਮੇਕ ਇਟ ਆ। ਅੱਜ ਦੀ ਜਨਰੇਸ਼ਨ ਨੂੰ ਵਾਸਤੇ ਇਹੀ ਹੈ ਕਿ ਸ਼ਹੀਦੀ ਕਿਸ ਨੂੰ ਕਹਿੰਦੇ ਨੇ, ਸਿੱਖ ਇਤਿਹਾਸ ਵਿੱਚ ਉਹਨਾਂ ਦੀ ਕੀ ਜਗ੍ਹਾ ਹੈਗੀ ਭਾਈ ਤਾਰੂ ਸਿੰਘ ਜੀ ਦੀ, ਕਿ ਕੇਸ ਨਹੀਂ ਕਟਵਾਉਣੇ, ਖੋਪੜੀ ਅਸੀਂ ਉਤਰਵਾ ਸਕਦੇ ਹੈਗੇ ਹਾਂ। ਉਹ ਇੱਕ ਸੰਦੇਸ਼ ਜਿਹੜਾ ਹੈ ਯੰਗ ਜਨਰੇਸ਼ਨ ਵਿੱਚ ਜਾਂਦਾ ਹੈ ਕਿ ਅਸੀਂ ਆਪਣੇ ਕੇਸਾਂ ਨੂੰ ਕਿਸ ਤਰ੍ਹਾਂ ਪ੍ਰਿਜ਼ਰਵ ਕਰਨਾ ਹੈ, ਔਰ ਭਾਈ ਤਾਰੂ ਸਿੰਘ ਜੀ ਦਾ ਇੱਕ ਬਰਨਿੰਗ ਐਗਜ਼ਾਮਪਲ, ਇੱਕ ਲਾਈਟ ਹਾਊਸ ਸਾਡੇ ਵਾਸਤੇ ਹੈ। ਮਿਸਿਸ ਗੁਲਾਟੀ ਨੇ ਦੱਸਿਆ ਕਿ ਕਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਨੇ ਖੋਪੜੀ ਲਵਾਈ ਪਰ ਸਿੱਖੀ ਨਹੀਂ ਸਾਰੀ ਸਿੱਖੀ ਨਹੀਂ ਛੱਡੀ, ਸਿੱਖੀ ਤੋਂ ਡੋਲੇ ਨਹੀਂ। ਆਓ ਜੋ ਆਪਣਾ ਪਰਮਜੀਤ ਸਿੰਘ ਖੁਰਾਨਾ ਜੀ ਜੋ ਅੱਜ ਉਪਰਾਲਾ ਕਰ ਰਹੇ ਹਨ, ਉਹਨਾਂ ਨਾਲ ਗੱਲ ਕਰਦੇ ਹਾਂ, ਅੱਜ ਦੇ ਦਿਨ ਕੌਮ ਨੂੰ ਕੀ ਸੰਦੇਸ਼ ਦੇਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਜਾਵੇ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਕੋਟਾਨ ਕੋਟ ਧੰਨਵਾਦ ਆ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੇ ਅੱਜ ਦਾਸ ਨੂੰ ਇਹ ਉਪਰਾਲਾ ਬਖਸ਼ਿਆ ਹੈ। ਮਾਤਾ ਬੇਅੰਤ ਕੌਰ ਐਜੂਕੇਸ਼ਨਲ ਐਂਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਦਾਸ ਨੂੰ ਸੱਚੇ ਪਾਤਸ਼ਾਹ ਨੇ ਸੇਵਾ ਲਗਾਈ ਹੈ ਕਿ ਸੰਗਤਾਂ ਨੂੰ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਸ਼ਹੀਦੀ ਦੀ ਜਿਹੜੀ ਐਨੀਮੇਸ਼ਨ ਫਿਲਮ ਆਈ ਉਹ ਦਿਖਾਈ ਜਾਵੇ। ਦਾਸ ਨੂੰ ਇਹ ਪਹਿਲੇ ਵੀ ਉਪਰਾਲੇ ਕੀਤੇ ਨੇ, ਜਦੋਂ ਚਾਰ ਸਾਹਿਬਜ਼ਾਦੇ ਪਿਕਚਰ ਆਏ ਸੀ ਉਸ ਵੇਲੇ ਚਾਰ ਸ਼ੋਅ ਮਿਲਨ ਸਿਨੇਮਾ ਦੇ ਉੱਤੇ 1200 ਦੇ ਹਾਲ ਦੇ ਵਿੱਚ ਦਿਖਾਏ ਸੀ, ਔਰ ਹੁਣ ਫਿਰ ਇਹ ਉਪਰਾਲਾ ਕੀਤਾ ਹੈ। ਸੰਗਤ ਸਾਰੀ ਬਹੁਤ ਪਿਆਰ ਦੇ ਰਹੀ ਹੈ, ਬੜਾ ਆਸ਼ੀਰਵਾਦ ਦੇ ਰਹੀ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਤਨਾ ਪਿਆਰ ਆਸ਼ੀਰਵਾਦ ਦਿੱਤਾ ਹੈ। ਉੱਥੇ ਨਾਲ ਹੀ ਮੈਂ ਆਪਣੇ ਵੀਰ ਅਮਰਜੀਤ ਸਿੰਘ ਸਾਹਿਲ ਫੈਸ਼ਨ ਬਾਜ਼ਾਰ, ਔਰ ਖਾਸ ਕਰਕੇ ਮੇਰੇ ਵੀਰ ਅੰਮ੍ਰਿਤਪਾਲ ਸਿੰਘ ਜੀ ਦਰਦੀ ਜੋ ਟਾਈਮ ਟੀ ਵੀ ਵਾਲੇ ਨੇ, ਉਹਨਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਔਰ ਵਾਹਿਗੁਰੂ ਇਹੋ ਜੀ ਸੇਵਾ ਦਾਸ ਕੋਲ ਲੈਂਦਾ ਰਹੇ। ਮਾਤਾ ਬੇਅੰਤ ਕੌਰ ਐਜੂਕੇਸ਼ਨ ਐਂਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਇਹ ਫਿਲਮ ਦਾ ਇਤਿਹਾਸ ਹੈ, ਅੱਜ ਭਾਈ ਤਾਰੂ ਸਿੰਘ ਜੀ ਫਿਲਮ ਦੇਖ ਕੇ ਸਾਰੀ ਸੰਗਤ ਬਾਹਰ ਆ ਰਹੀ ਹੈ, ਔਰ ਸਾਰੀ ਸੰਗਤ ਗਦਗਦ ਹੈ। ਸਾਰੀ ਸੰਗਤ ਨੂੰ ਇਹ ਪਤਾ ਚੱਲਿਆ ਭਾਈ ਤਾਰੂ ਸਿੰਘ ਜੀ ਕੌਣ ਸੀ, ਔਰ ਅੱਜ ਇਹ ਗਿਆਨ ਮਿਲ ਗਿਆ, ਔਰ ਮੈਂ ਤੈਅ ਦਿਲੋਂ ਪਰਮਜੀਤ ਸਿੰਘ ਖੁਰਾਨਾ ਜੀ ਦਾ ਤੈਅ ਦਿਲੋਂ ਸ਼ੁਕਰਾਨਾ ਅਦਾ ਕਰਾਂਗਾ ਜਿਨ੍ਹਾਂ ਨੇ ਇਹ ਫਿਲਮ ਫ੍ਰੀ ਆਫ ਕਾਸਟ ਸਾਰੀ ਸੰਗਤ ਨੂੰ, ਨਰਾਇਣ ਦੀ ਸੰਗਤ ਨੂੰ ਦਿਖਵਾਈਏ, ਔਰ ਗੁਰੂ ਦਾ ਲੰਗਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਦੇ ਕਿਰਪਾ ਨਾਲ ਉਹਨਾਂ ਨੇ ਸ਼ੁਰੂ ਕੀਤਾ ਹੋਇਆ। ਮੈਂ ਇਹ ਚੀਜ਼ ਦੇਖੀ ਕਿ ਇਹਨਾਂ ਨੂੰ ਕਿੰਨੇ ਡਰਾਵੇ ਦਿੱਤੇ ਗਏ, ਕਿੰਨਾ ਚੇਤਾਵਨੀ ਦਿੱਤੀ ਗਈ ਕਿ ਤੁਸੀਂ ਖੋਪੜ ਲਿਆ, ਮਤਲਬ ਤੁਹਾਡੇ ਕੇਸ ਕਰਤੇ ਜਾਣਗੇ, ਇਹ ਚੀਜ਼ਾਂ ਹੋਣਗੀਆਂ। ਬਟ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੁਛ ਵੀ ਨਹੀਂ ਆਉਂਦਾ, ਉਹ ਸਾਰੇ ਕੇਸ ਕਟਾ ਲੈਂਦੇ ਆ, ਕੁਝ ਡਿਪੈਂਡ ਨਹੀਂ ਕਰਦਾ। ਭਾਈ ਤਾਰੂ ਸਿੰਘ ਜੀ ਦੀ ਸਿੱਖੀ ਦੇਖੋ, ਸਾਰੇ ਸਿੱਖਾਂ ਦੀ ਜਿਨ੍ਹਾਂ ਨੇ ਸ਼ਹੀਦਾਂ ਦੇਖੀ ਉਹਨਾਂ ਦੀ ਸਿੱਖੀ ਦੇਖੋ, ਤੁਹਾਨੂੰ ਤਾਂ ਪਤਾ ਚੱਲੇਗਾ ਕਿ ਕਿੰਨਾ ਸਿੱਖੀ ਨੇ ਸ਼ਹੀਦੀਆਂ ਦਿੱਤੀਆਂ। ਬਈ ਪਿਕਚਰ ਦੇਖ ਕੇ ਸਾਨੂੰ ਅੱਜ ਬੜੀ ਮੋਟੀਵੇਸ਼ਨ ਫੀਲ ਹੋਇਆ, ਔਰ ਆਪਣੀ ਖਾਲਸਾ ਪੰਥੀ ਦੀ ਬੜੀ ਸਾਨੂੰ ਆਪਣੇ ਇਸ ਟਾਈਮ ਸਾਨੂੰ ਬੜੀ ਇੰਸਪੀਰੇਸ਼ਨ ਮਿਲ ਰਹੀ ਹੈ, ਅਤੇ ਅੱਛਾ ਲੱਗ ਰਿਹਾ ਕਿ ਬਈ ਅੱਜ ਵੀਰ ਜੀ ਪਰਮਜੀਤ ਖੁਰਾਨਾ ਜੀ ਕਰਕੇ ਸਾਨੂੰ ਇਸ ਤਰ੍ਹਾਂ ਦਾ ਮੌਕਾ ਵੀ ਮਿਲਿਆ, ਔਰ ਪਿਕਚਰ ਦੇਖ ਕਰ ਇੱਕ ਨਾ ਮੋਟੀਵੇਸ਼ਨ ਮਿਲੀ ਹੈ ਸਾਨੂੰ ਆਪਣੇ ਬੱਚਿਆਂ ਨੂੰ ਵੀ ਅਸੀਂ ਵੱਡਾ ਕਰਨਾ, ਪਾਲਣਾ, ਪੋਸਣਾ, ਅਤੇ ਸਾਨੂੰ ਮਤਲਬ ਇਹ ਵਾਲਾ ਸੀਡ ਸਾਡੇ ਅੰਦਰ ਅਗਰ ਅੱਜ ਆ ਗਿਆ ਕਿ ਵੀ ਸਾਨੂੰ ਬੱਚਿਆਂ ਦੇ ਵਿੱਚ ਕਿਸਾ ਸਵਾਸਾ ਨਾਲ ਅਗਰ ਜ਼ਿੰਦਗੀ ਨਿਭਾਉਣੀ ਹੈ ਅਤੇ ਬੱਚਿਆਂ ਨੂੰ ਵੀ ਇਸੀ ਪੰਥ 'ਤੇ ਚਲਾਉਣਾ ਹੈ। ਉਪਰਾਲਾ ਪੀੜ੍ਹੀ ਜਿਹੜੀ ਹੈਗੀ ਹੈ ਉਹ ਇਸ ਟਾਈਮ ਥੋੜ੍ਹੀ ਜਿਹੀ ਵਿਚਲਿਤ ਹੋ ਰਹੀ ਹੈ ਇਹਨਾਂ ਚੀਜ਼ਾਂ ਤੋਂ, ਸਾਡੇ ਬੱਚੇ ਜਿਹੜੇ ਨੇ ਉਹ ਸਿੱਖੀ ਸਿਦਕ ਤੋਂ ਦੂਰ ਹੁੰਦੇ ਜਾ ਰਹੇ ਨੇ। ਬਟ ਇਹ ਪਿਕਚਰ ਦੇਖ ਕੇ ਇੰਝ ਹੁੰਦਾ, ਇੰਝ ਲੱਗਿਆ ਅੱਜ ਬਿਲਕੁਲ ਕਿ ਅਸੀਂ ਖੁਦ ਵੀ ਮੋਟੀਵੇਟਿਡ ਹਾਂ ਅਤੇ ਆਪਣੇ ਬੱਚਿਆਂ ਨੂੰ ਵੀ ਜਾ ਕੇ ਇਹ ਪ੍ਰੇਰਣਾ ਲੈਂਦੇ ਹਾਂ ਇੱਥੋਂ ਜਾ ਕੇ ਕਿ ਇੱਕ ਉਹਨਾਂ ਦਾ ਸਿਰ ਕੱਟ ਜਾਏ ਪਰ ਸਿੱਖੀ ਸਿਦਕ ਨਾ ਜਾਏ। ਔਰ ਇਹ ਸਭ ਜਿਹੜੀ ਦੇਣ ਹੈ ਇਹ ਸਾਡੇ ਸਰਦਾਰ ਪਰਮਜੀਤ ਸਿੰਘ ਜੀ ਜਿਹੜੇ ਮੇਰੇ ਵੱਡੇ ਵੀਰ ਹੈਗੇ ਨੇ, ਇਹਨਾਂ ਨੇ ਪਹਿਲੇ ਵੀ ਜਿਹੜੀ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਉੱਤੇ ਪਿਕਚਰ ਲੱਗੀ ਸੀ ਅਤੇ ਇਹਨਾਂ ਨੇ ਕਈ ਵਾਰੀ ਹਾਲ ਫ੍ਰੀ ਕਰਕੇ ਦਿਖਾਏ ਸੀ,
तो इन्हों का बड़ा वड्डा उपराला है। तो मैं चाहना हर गुरसिख और हर सिख जिदी संत हैगी है वह सारी संगत को इकट्ठा करके यहोजे उपराला जरूर करे ताकि असी लोग अगे आने वाली पीढ़ियाँ और नस्लों जोड़ी साड़िया है वो सिखी सिद्ध अगे जीए। अज मेरी डॉटर भी खड़ी है मेरे नाल कॉन्वेंट स्कूल जा रही है लेकिन पिक्चर वेख ए दिमाग काफ़ी क्वेश्चन आए हैं मम्मा यह की होंदा है यह की क्यों है हो रहा है ए इस थ्रू असी पिक्चर्स के थ्रू यह बहुत वड्डा सोर्स है मीडिया क्योंकि सानू हाईलाइट करता है बच्चों के दिमाग पिक्चर बना देता है कि साड़ी सिक्खी कित्थे है। अज दे सोर्स विच मैनू लगता है कि सब तो बिगेस्ट मीडिया इज़ अ बिगेस्ट सोर्स जो सारे बच्चों में सिखिज़म दी और डाल सकता है जिस ना साड़ी सिक्खी सिदक बच सकता है। तो सा बहुत ही बिगेस्ट थॉट है जो भी बना रहे ने पहले चार साहबजादा जी जी पिक्चर आई थी तद भी बच्चों ने क्वेश्चन रेज किए थे अपने फादर मदरस को कि यह साड़ी सिखिज़म जो असी बुक्स के थ्रू नहीं प्रोवाइड कर सकते असी मीडिया के थ्रू प्रोवाइड कर रहे हैं और आई थिंक अंकल ने बहुत ही अच्छा जेस्चर दिखाया है जो सारी नारायणा दे संगत नू जोड़िया है बच्चों नू जोड़िया है बच्चे क्वेश्चन पूछेंगे और सिखिज़म वल जाएंगे और बहुत बिगेस्ट मीडिया बहुत अच्छा रोल प्ले कर रहा है। इस दे विच आई थिंक वी शुड थैंक अंकल और जो सारे इधर हैगे ने जो प्रमोट कर रहे हैं साडे बच्चों नू जो सिखिज़म नाल जोड़नगे और साडे सिखिज़म नू बचा के रखेंगे। आई थैंक अंकल एंड होल साध संगत। वाहेगुरु जी की फतेह। दास सारी साध संगत का जिन्होंने आज पिक्चर देखी है बहुत बहुत धन्यवादी है कि दास नू जड़ी सच्चे पातशाह ने बख्शिश करके सेवा बख्शी है उसनू पूरा किया है सारे ने पिक्चर देखी है। मैं समझता भाई अज की जी पिक्चर भाई तारू सिंह जी असी दिखाई है इस तो पहले सच्चे पातशाह ने बख्शिश करके चार साहबजाद की पिक्चर दिखाने की सेवा दास को ले सी। मैं समझदा वा भी अगर अज एक भी प्राणी प्राण करके जाए जिमें कि भाई तारू सिंह जी का निश्चा सी सिर जावे तो जावे मेरा सिखी सदक ना जावे अगर असी सिखी सदक नू बचाना से एक भी अगर कोई प्राण करके चला जाता है तो मैं समझना सच्चे पातशाह ने जी मेरे से बख्शिश की है वह सब तो वड्डा उपराला यही होएगा सब तो वड्डी गल जी यही होएगी भाई अगर कोई एक भी प्राणी प्राण करके जाए। वाहेगुरु जी का खालसा वाहेगुरु जी की फतेह।